ਮੇਰੇ ਵੱਲੋਂ ਮੇਰੇ ਪਿਆਰੀ ਪਿਆਰੀ ਭੈਣ ਭਾਈਆਂ ਨੂੰ, ਮੇਰੇ ਪਿਆਰੀ ਫੈਮਿਲੀ ਨੂੰ ਈਦ ਮੁਬਾਰਕ। ਸਦਾ ਹੱਸਦੇ ਰਹੋ, ਹੱਸਦੇ ਰਹੋ, ਸ਼ਾਂਤ ਰਹੋ, ਹਮੇਸ਼ਾ ਬਾਅਦ ਰਹੋ। ਤਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਗਲਤ ਗੱਲ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਦੇ ਬਟਨ ਦਬਾ ਦਿਓ, ਤਾਂ ਖੈਰ ਵੀਡੀਓ ਬਾਅਦ ਸਾਡਾ ਮੇਰੇ ਪਿਆਰੇ ਭਾਈਆਂ ਤੱਕ ਪਹੁੰਚ ਸਕਦੇ। ਹਾਂਜੀ ਗਾਇਜ਼, ਅੱਜ ਕੁਰਬਾਨੀ ਕੀਤੀ, ਆਪਾਂ ਛਿੱਤਰਾ ਕੀਤਾ ਸੀਗਾ, ਠੀਕ ਹੋ ਗਿਆ। ਫਿਰ ਮੰਮਾ ਮਰ ਗਿਆ, ਹੁਣ ਮੰਮਾ ਤੁਸੀਂ ਗੋਸ਼ਤ ਬਾਅਦ ਹੋਣ ਵਾਸਤੇ ਰੱਖੋ, ਫਿਰ ਸੋਚਦੇ ਹਾਂ ਗੋਸ਼ਤ ਦਾ ਕੀ ਕਰਨਾ ਉਹ ਕੀ ਨਹੀਂ। ਫਿਰ ਮੈਂ ਅਚਾਨਕ ਦੇ ਚਾਹੇ ਕਿ ਚਲੋ ਜੀ ਅੱਜ ਆਪਾਂ ਬਣਾਉਂਦੇ ਹਾਂ ਚਾਵਲ। ਤੇ ਗੋਸ਼ਤ ਦੇਖੋ ਆਪਣਾ ਹੋ ਰਿਹਾ ਬਾਇਲ, ਬਾਇਲ ਤੁਸੀਂ ਦੇਖ ਸਕਦੇ ਹੋ, ਛਤਰੇ ਦਾ ਗੋਸ਼ਤ ਆ, ਬਹੁਤ ਜ਼ਬਰਦਸਤ, ਬਹੁਤ ਅੱਛਾ ਬਣਦਾ ਵਾ। ਤੇ ਆਓ ਹੁਣ ਫੁੱਫਾ ਆਦੇ ਨੇ ਇਹਦੇ ਨਾਲ ਗਿਆ। ਮਾਰੇ ਪੱਟ ਦੇ ਗਾਇਜ਼, ਇਹ ਮੇਰੀ ਮੰਮਾ ਨੂੰ ਪਤਾ ਨੀ ਕੀ ਹੋ ਗਿਆ ਵਾ, ਸਿਲੰਡਰ ਵੀ ਭਰਿਆ ਹੋਇਆ ਨਹੀਂ, ਫਿਰ ਵੀ ਤਾਂ ਭਾਈ ਚੁੱਲ੍ਹੇ ਤੇ ਬਣਾਉਣਾ। ਮੈਂ ਕਿਹਾ ਮੰਮਾ ਗਰਮੀ ਵੇਖੋ, ਨਾਲੇ ਈਦ ਦਾ ਦਿਨ ਆ ਤਾਂ ਸਿਲੰਡਰ ਚਲਾਉਣ ਦਾ। ਮੰਮੀ ਕਹਿੰਦੀ ਨਾ ਨਾ ਸਿਲੰਡਰ ਮਹਿੰਗਾ ਹੀ ਬਹੁਤ ਆ, ਤੁਸੀਂ ਇੱਥੇ ਚਲਾਓ। ਮੈਂ ਕਿਹਾ ਧੁੱਪ ਵੇਖੋ ਤੇ ਖੁਦਾ ਦਾ ਵਾਸਤਾ ਵਾ। ਮੰਮੀ ਕਹਿੰਦੀ ਜੇ ਪਕਾਉਣੇ ਤੇ ਇੱਥੇ ਪਕਾਉਣੇ, ਨਹੀਂ ਤੇ ਚੁੱਪ ਕਰਕੇ ਅੰਦਰ ਜਾ ਕੇ ਸੋ ਜਾ। ਮੈਂ ਕਿਹਾ ਚੱਲ ਨਹੀਂ ਖਾ, ਇਹ ਪਾਣੀ ਆ, ਘਿਓ ਪਾਉਣਾ ਵਾ, ਰੁੱਕ ਮੈਂ ਕੋ ਘਿਓ ਪਾਉਂਦੀ ਹਾਂ। ਬਿਸਮਿਲਲਾਹ ਚੱਲ ਹੁਣ ਉੱਪਰ ਢੱਕਣ ਦੇ, ਹੁਣ ਘੀ ਗਰਮ ਹੋ ਜਾਏ, ਫਿਰ ਪਤਾ ਕੀ ਪਿਆਜ਼ ਪਾਉਣਾ, ਫਿਰ ਪਿਆਜ਼ ਹੁਣ ਪਾਉਂਦੇ ਹਾਂ। ਲੈ ਸਵਾਦਾ ਚਮਚਾ ਚੋਕਲਾ, ਹੁਣ ਕੀ ਕਰਨਾ ਵਾ ਦੱਸੋ, ਹੁਣ ਕੀ ਪਾਉਣਾ ਫਿਰ। ਲੈ ਘਰ ਵਿੱਚ ਆ ਗਈ, ਨਜ਼ਦੀਕ ਕਰ ਲਾ ਬੇਟਾ, ਨਜ਼ਦੀਕ ਕਰ ਲਾ। ਉਹਨਾਂ ਤੋਂ ਧੋ ਕੇ ਲਿਆਈਏ, ਉਹਨਾਂ ਦਾ ਕੁਛ ਹਾਲ ਚਾਲ ਪੁੱਛੀ।
ਹਾਂਜੀ ਗਾਇਸ ਆਸਾ ਬਾਈ ਥੱਕ ਗਿਆ, ਪਾਣੀ ਵੀ ਬਾਇਲ ਹੋ ਗਿਆ ਤੇ ਹੁਣ ਮੈਂ ਚਲ ਮੈਂ ਕਿਹਾ ਚਲ ਮੈਂ ਨਾ ਚਾਵਲ ਜਿਹੜੇ ਐਡ ਕਰ ਦਿੰਦੀ ਹਾਂ ਵਿੱਚ। ਬਿਸਮਿਲ੍ਲਾ ਰਹਿਮਾਨ ਰਹੀਮ। ਹਾਂਜੀ ਗਾਇਸ ਤੁਸੀਂ ਹੁਣ ਸਬਸਕ੍ਰਾਈਬ ਕਰੋ, ਲਾਈਕ ਕਰੋ, ਇੱਦਾਂ ਦੇ ਨਾ ਮੈਨੂੰ ਪਲੀਜ਼ ਪਲੀਜ਼ ਭੁੱਲ ਨਾ ਜਾਇਓ। ਅਤੇ ਵੈਸੇ ਵੀ ਐਡ ਕੀ ਇੰਨੀਆਂ ਤਿਆਰੀਆਂ ਵਗੈਰਾ ਤੁਹਾਡੀ ਭੈਣ ਨੇ ਇੱਦਾਂ ਨਹੀਂ ਕੀਤੀਆਂ, ਕਿਉਂਕਿ ਤੁਹਾਨੂੰ ਪਤਾ ਉਹ ਨਾਨਾ ਬਸੰਤ ਸਰ ਕੇ ਚਲੇ ਗਏ ਆ ਅਤੇ ਸਾਨੂੰ ਫਿਰ ਹੱਕ ਨਹੀਂ ਬਣਦਾ ਖੁਸ਼ੀ ਮਨਾਉਣ ਦਾ। ਚਲਦੀ ਹੈ